मेरे वालों सारिआं नूं प्यार भरी सत श्री अकाल। अज आपां ना खेतां विच आए होए आं, इधर अपने ना सब्जी नूं पानी लाउणे आपां। देखो अपनी सारी सब्जी सुक गई थी, इधर बरसीन नूं भी पानी लाया होया छोटू ने। चल असीं भी देखण आ गए ते कोल, देखो किन्ना वधिया व्यू आ, पानी है ताज़ा ताज़ा पानी लग रहा, साफ सुथरा ऐन वधिया पानी। इधर मेरे मम्मी आउनी ते मेरी बेटी नींबू तोड़ रहे ने। अज आपां अचार बनावांगे नींबू दा। ये साढ़े बूटे नूं ना बहुत सारे नींबू लगते ने, नाले पतले छिलके वाले नींबू ने, इन्हां दा अचार बहुत टेस्टी लगता है। देखो नाले छोटा जिहा बूटा ऐन भरिया पिया नींबूआं दे नाल। इहनूं सर्दियां दे विच नींबू लगते ने, गर्मियां विच नहीं इहनूं नींबू लगते हैगे। ਇਹਨਾਂ ਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਜਦੋਂ ਆਪਾਂ ਨਾ ਕੋਲ ਨੂੰ ਲੰਘਦੇ ਹਾਂ। ਇੱਧਰ ਸਾਡੇ ਪਾਲਕ ਦਾ ਕਿਆਰਾ ਖੜ੍ਹਾ ਹੈ, ਚੱਲ ਮੈਂ ਚੱਲ ਸਾਗ ਵਾਸਤੇ ਜੇ ਪਾਲਕ ਵੱਢ ਲੈਂਦੇ ਹਾਂ। ਅੱਜ ਕਾਫੀ ਜ਼ਿਆਦਾ ਕੰਮ ਸੀਗਾ ਮੈਨੂੰ। ਖੇਤਾਂ ਦਾ ਨਜ਼ਾਰਾ ਵੱਖਰਾ ਹੀ ਹੈ, ਖੇਤਾਂ ਵਿੱਚ ਆਉਣ ਨੂੰ ਮੇਰਾ ਬਹੁਤ ਦਿਲ ਕਰਦਾ ਹੈ। ਚਲੋ ਹੁਣ ਆਪਾਂ ਇੱਥੇ ਪਾਲਕ ਰੱਖ ਕੇ ਨਿੰਬੂ ਤੋੜ ਲੈਂਦੇ ਹਾਂ। ਅਸੀਂ ਥੋੜ੍ਹੇ ਨਿੰਬੂ ਤੋੜੇ ਹਾਂ, ਬਹੁਤੇ ਨਿੰਬੂ ਬਹੁਤੇ ਕੀ ਕਰਨੇ, ਚਲੋ ਆਪਾਂ ਕਿਸੇ ਨੂੰ ਦੇ ਦਾਂਗੇ। ਚਲੋ ਕਿਸੇ ਦੇ ਕੰਮ ਆ ਜਾਣਗੇ। ਇਹਨਾਂ ਦਾ ਰੰਗ ਵੀ ਦੇਖੋ ਕਿੰਨਾ ਵਧੀਆ, ਐਨ ਕਲਰ ਪੀਲਾ ਪਿਆ, ਐਨ ਪੱਕ ਗਏ। ਇਹ ਹੇਠਾਂ ਝੜ ਜਾਂਦੇ ਜੇ ਇਹਨਾਂ ਨੂੰ ਨਾ ਤੋੜੇ ਨਾ। ਦੇਖੋ ਛੋਟੇ ਛੋਟੇ ਨਿੰਬੂ ਆ, ਬਹੁਤ ਵਧੀਆ ਲੱਗਦੇ ਨੇ ਤੋੜਨ ਵਾਸਤੇ। ਦੇਖੋ ਆਪਣੀ ਅੱਧੀ ਬਾਲਟੀ ਹੋ ਗਈ ਜੀ ਨਿੰਬੂਆਂ ਨਾਲ। ਇੱਥੇ ਆਪਾਂ ਨੇ ਬਹੁਤ ਸਾਰੀਆਂ ਸਬਜ਼ੀਆਂ ਬੀਜੀਆਂ ਹੋਈਆਂ ਨੇ ਆਪਣੀਆਂ ਹੀ, ਘਰ ਦੀ ਸਬਜ਼ੀ ਦੀ ਮੌਜ ਹੁੰਦੀ ਹੈ। ਅਸੀਂ ਬਾਜ਼ਾਰ 'ਚੋਂ ਕੋਈ ਸਬਜ਼ੀ ਨਹੀਂ ਲੈ ਕੇ ਆਉਂਦੇ, ਆਪਣੇ ਬਸ ਖੇਤ ਵਿੱਚ ਸਬਜ਼ੀ ਲਾਉਂਦੇ ਹਾਂ। ਇਹ ਬਹੁਤ ਨਾ ਸਬਜ਼ੀਆਂ ਕੈਮੀਕਲ ਵਾਲੀਆਂ ਹੁੰਦੀਆਂ, ਅਸੀਂ ਇਹ ਬਿਨਾਂ ਰੇਹ ਸਪਰੇਅ ਤੋਂ ਤਿਆਰ ਕੀਤੀਆਂ ਹੋਈਆਂ ਸਬਜ਼ੀਆਂ ਨੇ। ਇਹ ਸਿਹਤ ਲਈ ਵੀ ਬਹੁਤ ਵਧੀਆ ਹੁੰਦੀਆਂ ਨੇ। ਇਹਦੇ ਨਾਲੇ ਅਸੀਂ ਨਿੰਬੂ ਤੋੜਦੇ ਅਤੇ ਨਾਲੇ ਬਹੁਤ ਸਾਰੀਆਂ ਗੱਲਾਂ ਵੀ ਕੀਤੀਆਂ ਸੀ। ਇੱਧਰ ਦੇਖੋ ਸੜਕ ਦਾ ਨਜ਼ਾਰਾ ਕਿੰਨਾ ਵਧੀਆ ਲੱਗਦਾ, ਕਿੰਨੀਆਂ ਗੱਡੀਆਂ ਆਉਂਦੀਆਂ ਨੇ। ਚਲੋ ਹੁਣ ਮੈਂ ਕਿਹਾ ਚੱਲ ਸਾਗ ਤੋੜ ਲਿਆਉਂਦੇ ਹਾਂ। ਛੋਟੂ ਕਹਿੰਦਾ ਬੀਬੀ ਜੀ ਚਲੋ ਮੈਂ ਤੜਾਉਣਾ ਤੁਹਾਡੇ ਨਾਲ ਸਾਗ। ਮੈਂ ਕਿਹਾ ਚਲੋ ਵਧੀਆ ਛੋਟੂ। ਦੇਖੋ ਕਿੰਨੇ ਵਧੀਆ ਲੱਗਦੇ ਨੇ ਖੇਤ, ਖੇਤ ਹੁਣ ਤਿਆਰ ਕੀਤੇ ਹੋ ਰਹੇ ਮੇਰੇ ਕਿਸਾਨ ਭਰਾਵਾਂ ਨੇ ਕਣਕ ਦੀ ਬਿਜਾਈ ਲਈ। ਦੇਖੋ ਐਨ ਵਧੀਆ ਲੱਗਦੇ ਨੇ ਖੇਤ, ਥੋੜ੍ਹੇ ਕੁ ਦਿਨਾਂ ਤੱਕ ਇਹਨਾਂ ਨੇ ਹਰੇ ਭਰੇ ਹੋ ਜਾਣਾ ਜਦੋਂ ਕਣਕ ਬੀਜਤੀ ਨਾ। ਹੁਣ ਇੱਥੇ ਅਸੀਂ ਸਾਗ ਤੋੜਨ ਲੱਗੇ ਹੋਏ ਹਾਂ ਮੈਂ ਅਤੇ ਛੋਟੂ। ਇੱਧਰ ਦੇਖੋ ਸਾਡਾ ਚੀਕੂਆਂ ਦਾ ਬੂਟਾ ਕਿੰਨਾ ਵਧੀਆ ਐਨ ਭਰਿਆ ਪਿਆ। ਛੋਟੂ ਕਹਿੰਦਾ ਬੀਬੀ ਜੀ ਮੇਰੀ ਵੀ ਵੀਡੀਓ ਬਣਾਇਆ ਕਰੋ। ਮੈਂ ਕਿਹਾ ਛੋਟੂ ਤੂੰ ਆ ਜਾਇਆ ਕਰ, ਵੀਡੀਓ ਬਣਾ ਦੇ ਕਰਾਂਗੇ ਤੇਰੀ। ਕਹਿੰਦਾ ਮੈਨੂੰ ਬਹੁਤ ਵਧੀਆ ਲੱਗਦਾ ਬੀਬੀ ਜੀ ਖੇਤ ਵਿੱਚ ਆ ਕੇ ਵੀ ਜਦ ਤੁਸੀਂ ਵੀਡੀਓ ਬਣਾਉਂਦੇ ਆ। ਇੱਧਰ ਹੁਣ ਮੇਰੀ ਬੇਟੀ ਨੇ ਸਾਗ ਤੇ ਲੈਣ ਵਾਸਤੇ ਆਈ ਹੈ। ਮੈਂ ਕਿਹਾ ਚੱਲ ਤੂੰ ਇੱਥੇ ਹੀ ਖੜ ਜਾ ਨਾ, ਖੇਤ ਵਿੱਚ ਗਿੱਲਾ ਹੈ ਜ਼ਿਆਦੇ। ਇੱਥੇ ਆਪਾਂ ਨੂੰ ਖੇਤਾਂ ਵਿੱਚ ਨਾ ਤਾਜ਼ਾ ਐਨ ਫਰੈਸ਼ ਸਾਗ ਮਿਲ ਜਾਂਦਾ ਤੋੜਨ ਵਾਸਤੇ। ਅਸੀਂ ਬਹੁਤ ਸਾਰਾ ਕਿਆਰਾ ਬੜਾ ਬੀਜਿਆ ਹੋਇਆ ਹੈ ਸਾਗ ਦਾ।
ਇਹ ਪੰਜਾਬੀਆਂ ਦੀ ਮਸ਼ਹੂਰ ਖੁਰਾਕ ਹੈ ਸਾਗ ਅਤੇ ਮੱਕੀ ਦੀ ਰੋਟੀ। ना बहुत दिल खुश होता जो मैं खेतों में आके देखती हूँ, देखो कितना बढ़िया हरिया भरे खेत पे ने। चलो जी हुण आपां ने साग तां तोड़ लिया, हुण आपां घर नूं जाण दी तैयारी करते हैं। चलो जी हुण आपां नींबूआं नूं चंगी तरह वाश कर लैने आ, वाश करके आपां इन्हां नूं ना फिर धुप्पे सुकणे पा दांगे। चलो हुण आपां नींबूआं नूं ना धुप्पां विच सुका लवांगे, सुका के इहदा आपां फिर अचार बनावांगे। उधर मिठे ने चलो जी हुण आपां नींबू का अचार पाउण लगे हां। इन्हां नूं धो सवार के आन वधिया धुप्प विच आपां ने सुका ले ते हुण इहनूं आपां ने कटदे हां। इधर मेरी बेटी ना इन्हां दे विचों ना जिहड़े बीज आ उह कढ के असीं अचार पाउने आ, जिहड़े आपां बीसणे पा दिंदे उह वधिया नहीं लगदा हैगा अचार। देखो ये किन्ने किन्ने वधिया नींबू ने, देखो किन्ने वधिया नींबू ने, पतले छिलके वाले नींबू ने, हाईब्रिड बीज आ। ये सर्दियों के बीच लगता इन्हां नूं नींबू, इन्हां दा अचार खाण वास्ते बहुत टेस्टी हुंदा है। ये आपां नूं ना सियाल दे महीने विच इहदा अचार बना के जरूर रखना चाहीदा है। 15 दिन विच ना बन के तैयार हो जांदा नींबू दा अचार, ये एक साल लई ना खराब नहीं हुंदा हैगा। बहुत काम ते अज मैं सवेरे 4 बजे उठ के साग बनाया पहला, उसके मगरों केड़ा काम छड़ दे केड़ा कर ले, फिर मैं कणक धोती है 1.5 थैला मैं कणक का धो। सारी दिहाड़ी के बीच ना बस बीजी रहा बंदा, दिन हो गए छोटे छोटे। उधर साढ़े खेतों में अज खेत बाहन लगे हुए ने, 2-3 बंदे लगे हुए हैं, उन्हां दी भी रोटी तैयार करनी पैंदी है, इहदे करके ना बहुत बिजी रहन लग गए हुण असीं, तां ही नहीं साते 2-3 दिन वीडियो पई हैगी। हुण आपां ना इहनां दा ना बीज बीज कढ के अचार पावांगे। बच्चे बच्चे पसंद नहीं करते हैगे बीज वाले, काम हो जांदा है दिनां दे विच थोड़ी सफाई हो जांदी है, नाले आपां ने बीज कढते। बीज भी बहुत ज्यादा ने इन्हां दे विच भरे पए ने नींबू सारे। लो जी हुण आपां नींबू दा अचार पाउण लगे हां। देखो मैं तुहानूं दसदी आपां विच किहड़े किहड़े मसाले पावांगे। ये आपां ने जीरा पाउणा है, तो गर्म मसाला है, लाल मिर्च है, थोड़ी जी आपां हल्दी पावांगे कलर वास्ते, तां कलर बहुत वधिया हो जूगा। ये आपां ने पाउणा है चिट्टा नमक, ये पाउणा आपां ने काला नमक,
ਇਹਦੇ ਨਾਲ ਨਾ ਅਚਾਰ ਦਾ ਟੇਸਟ ਬਹੁਤ ਵਧੀਆ ਹੁੰਦਾ। ਚਲੋ ਹੁਣ ਆਪਾਂ ਅਚਾਰ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਾ ਜੀਰਾ ਪਾਵਾਂਗੇ। ਹੁਣ ਆਪਾਂ ਸਾਰਾ ਸਮਾਨ ਇਕੱਠਾ ਹੀ ਪਾ ਦੇਣਾ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਨਿੰਬੂ ਦਾ ਅਚਾਰ ਨਾ ਥੋੜ੍ਹਾ ਜਿਹਾ ਖੱਟਾ ਹੁੰਦਾ ਹੈ। ਇਹਦੇ ਨਾਲ ਫਿਰ ਚੀਨੀ ਪਾਉਣ ਨਾਲ ਅਚਾਰ ਖੱਟ ਮਿੱਠਾ ਜਿਹਾ ਹੋ ਜਾਂਦਾ ਹੈ। ਹੁਣ ਇਹਦੇ ਵਿੱਚ ਨਾ ਆਪਾਂ ਥੋੜ੍ਹਾ ਜਿਹਾ ਚੀਨੀ ਪਾਵਾਂਗੇ। ਬਸ ਚੀਨੀ ਨੇ ਔਰ ਪਾਣੀ ਨੇ ਨੂਣ ਪਾਣੀ ਛੱਡ ਦੇਣਾ ਹੈ। ਬਸ ਫਿਰ ਆਪਣਾ ਇੱਕ ਹਫ਼ਤੇ ਤੱਕ ਅਚਾਰ ਬਣ ਕੇ ਤਿਆਰ ਹੈ। ਬਹੁਤਾ ਟਾਈਮ ਨਹੀਂ ਲੱਗਦਾ ਹੈਗਾ, ਇਹ ਸੌਖਾ ਹੀ ਹੈ ਬਹੁਤੀਆਂ। ਜਿਹੜਾ ਆਪਣੇ ਘਰ ਦੇ ਵਿੱਚ ਮਸਾਲੇ ਆ ਬਸ ਉਹਨਾਂ ਦੇ ਨਾਲ ਅਚਾਰ ਬਣ ਜਾਂਦਾ ਹੈ। ਦੇਖੋ ਇਹਨਾਂ ਦੀ ਅਚਾਰ ਬਣਾਉਣ ਵੇਲੇ ਕਿੰਨੀ ਵਧੀਆ ਖੁਸ਼ਬੂ ਆ ਰਹੀ ਹੈ। ਜਿਹੜੇ ਆਪਣੇ ਕੋਲ ਥੋੜ੍ਹੇ ਜਿਹੇ ਨਿੰਬੂ ਆ ਪਾਏ, ਇਹ ਵੀ ਆਪਾਂ ਵਿੱਚ ਐਡ ਕਰ ਲੈਂਦੇ ਹਾਂ। ਜੇ ਤੁਸੀਂ ਹਲਦੀ ਨਹੀਂ ਪਾਉਣੀ ਹੈਗੀ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹਾਂ। ਚੱਲ ਅਸੀਂ ਤਾਂ ਹੁਣ ਥੋੜ੍ਹੀ ਜਿਹੀ ਕਲਰ ਵਾਸਤੇ ਪਾ ਲੈਂਦੇ, ਇਹਦੇ ਨਾਲ ਕਲਰ ਵਧੀਆ ਬਣ ਜਾਂਦਾ ਹੈ। ਚਲੋ ਹੁਣ ਆਪਾਂ ਇਹਦੇ ਵਿੱਚ ਡੱਬੇ 'ਚ ਪਾ ਕੇ ਰੱਖ ਦਿੰਦੇ ਹਾਂ। ਚਲੋ ਜੀ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਆਪਾਂ ਨੇ ਅਚਾਰ ਬਹੁਤ ਹੀ ਸੌਖੇ ਢੰਗ ਨਾਲ ਪਾਇਆ ਹੈ। ਚਲੋ ਜੀ ਹੁਣ ਆਪਾਂ ਡੱਬਾ ਬੰਦ ਕਰਕੇ ਰੱਖ ਦਿੰਦੇ ਹਾਂ। ਆਪਣਾ ਅਚਾਰ ਦਾ ਕੰਮ ਹੋ ਗਿਆ ਖਤਮ। ਇਹਨੂੰ ਕੱਲ੍ਹ ਨੂੰ ਆਪਾਂ ਨਾ ਧੁੱਪਾਂ ਵਿੱਚ ਰੱਖਾਂਗੇ। ਧੁੱਪ ਵਿੱਚ ਰੱਖਣ ਨਾਲ ਅਚਾਰ ਵੀ ਖਰਾਬ ਨਹੀਂ ਹੁੰਦਾ ਹੈਗਾ। ਦੇਖੋ ਜੀ ਇੱਧਰ ਅਸੀਂ ਕਣਕ ਧੋ ਕੇ ਸੁੱਕਣੀ ਪਾ ਦਿੱਤੀ ਹੈ। ਸਰਦੀ ਦੇ ਦਿਨਾਂ ਦੇ ਵਿੱਚ ਨਾ ਕਣਕ ਸੁੱਕਦੀ ਨਹੀਂ ਹੈਗੀ। ਦੇਖੋ ਖਰਚੇ ਦੇ ਖਰਚੇ, ਦੇਖੋ ਕਿੰਨਾ ਖਰਚਾ ਆਉਂਦਾ ਆਪਾਂ ਜਦੋਂ ਫਸਲ ਬੀਜਦੇ ਹਾਂ। ਚਲੋ ਜੀ ਹੁਣ ਸਰਦਾਰ ਜੀ ਨਾ ਪੈਟਰੋਲ ਪੰਪ ਦੇ ਨਾ ਤੇਲ ਪਾਉਣ ਗਏ ਹੋਏ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਚਲੋ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿੰਨੇ ਦਾ ਹੋ ਗਿਆ ਜੀ? ਪੂਰੇ 18 ਦਾ ਹੀ ਕਰ ਦਿਓ, ਇਹ 'ਚ ਪਾ ਦਿਓ ਬਾਕੀ। ਪੂਰੇ 18 ਦਾ ਕਰ ਦਿਓ।